ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ? ਇਹ ਜਵਾਬਦੇਹੀ ਇਹੀ ਗੱਲ ਕਰਦੀ ਹੈ, ਇੰਨੀ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ 'ਚੋਂ ਇਹ ਕਿਤੋਂ ਹੋਰ ਆਈ ਹੈ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਮਾੜਾ ਵਾਪਰ ਰਿਹਾ, ਉਹ ਕਿੱਥੇ ਹੈ ਅਤੇ ਕੌਣ ਇਹਦਾ ਜ਼ਿੰਮੇਵਾਰ? ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਹੈ ਇਹ ਕਹਾਉਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੇ ਵੀ ਰਹਿੰਦੀ ਹੈ? ਆ ਪਿਛਲਾ ਜਿਹੜਾ ਜ਼ਿਲ੍ਹੇ ਦੇ ਵਿੱਚ ਸੰਗਰੂਰ ਜ਼ਿਲ੍ਹੇ 'ਚ ਜਿਹੜੀ ਪਿਛਲੇ ਦਿਨੀ ਇੱਕ ਬਹੁਤ ਮਾੜੀ ਮੰਦਭਾਗੀ ਘਟਨਾ ਵਾਪਰੀ ਹੈ ਵੀ ਸ਼ਰਾਬ ਪੀ ਕੇ ਦਾ 2 ਦਰਜਨ ਦੇ ਲਗਭਗ ਨੌਜਵਾਨ ਨੇ ਜਿਹੜੇ ਉਹ ਮਰ ਗਏ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ, ਇਸ ਗੱਲ ਨੂੰ ਪਾਸੇ ਛੱਡ ਕੇ ਕਿ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਨਹੀਂ ਕਿ ਇਹੋ ਜਿਹਾ ਕੁਛ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਵਿੱਚ, ਨਸ਼ਿਆਂ ਨਾਲ ਬੰਦੇ ਮਰ ਰਹੇ ਆ, ਕਿ ਉਹ ਸਰਕਾਰ ਦੀ ਜਵਾਬਦੇਹੀ ਨਹੀਂ? ਕਿ ਇਹ ਜਵਾਬਦੇਹੀ ਇਹੀ ਗੱਲ ਕਰਦੀ ਹੈ, ਇੰਨੀ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ 'ਚੋਂ ਇਹ ਕਿਤੋਂ ਹੋਰ ਆਈ ਹੈ, ਪੰਜਾਬ ਵਿੱਚੋਂ ਆਈ ਹੈ ਜਾਂ ਪੰਜਾਬ 'ਚੋਂ ਬਾਹਰ? ਜੇ ਕੋਈ ਇਹੋ ਜਿਹਾ ਨਸ਼ਾ ਆਉਂਦਾ ਹੈ ਜਿਹੜਾ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ, ਜਾਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਸਰਕਾਰ ਇਸ ਜਵਾਬਦੇਹੀ 'ਚੋਂ ਕਿਵੇਂ ਬਚ ਸਕਦੀ ਹੈ? ਇਸ ਕਰਕੇ ਸਰਕਾਰ ਨੂੰ ਪੜਤਾਲ ਕਰਨੀ ਚਾਹੀਦੀ ਹੈ ਜੇ ਇਹੋ ਜਿਹਾ ਕੁਛ ਮਾੜਾ ਵਾਪਰ ਰਿਹਾ ਇੱਥੇ, ਜਾਂ ਚਿੱਟੇ ਨਾਲ ਨੌਜਵਾਨ ਮਰ ਰਹੇ ਨੇ, ਨਸ਼ਾ ਨਾਲ ਨੌਜਵਾਨ ਮਰ ਰਹੇ ਨੇ, ਜਾਂ ਇਹ ਮਾੜੀ ਸ਼ਰਾਬ ਕਿੱਥੋਂ ਤਿਆਰ ਹੋਈ ਹੈ, ਕਿਹਨੇ ਕੀਤੀ, ਇਹਦਾ ਕੌਣ ਜ਼ਿੰਮੇਵਾਰ ਹੈ? ਜਿਸ ਨੂੰ ਕੀੜੀ ਫਿਰਦੀ ਦਿੰਦੀ ਹੈ, ਜਿਸ ਨੂੰ ਇਹ ਪਤਾ ਲੱਗ ਜਾਂਦਾ ਵੀ ਕਿਸੇ ਖੇਤ ਦੇ ਵਿੱਚ ਕਿਹਨੇ ਅੱਗ ਲਾਈ, ਉਹ ਖੇਤ ਕਿਹਦਾ, ਜਿਸ ਨੂੰ ਪੰਜਾਬ ਦੇ ਥੋੜ੍ਹੀ ਇੰਟੈਲੀਜੈਂਸੀ ਇੰਨਾ ਨਹੀਂ ਪਤਾ ਕਰ ਸਕਦੀ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਮਾੜਾ ਵਾਪਰ ਰਿਹਾ, ਉਹ ਕਿੱਥੇ ਹੈ ਅਤੇ ਕੌਣ ਇਹਦਾ ਜ਼ਿੰਮੇਵਾਰ? ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਹੈ ਇਹ ਕਹਾਉਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੀ ਵੀ ਰਹਿੰਦੀ ਹੈ? ਇਸ ਕਰਕੇ ਪੜਤਾਲ ਕਰੇ ਸਰਕਾਰ, ਇਹਦੀ ਜ਼ਿੰਮੇਵਾਰ ਕੌਣ ਨੇ, ਇਹ ਅਸਲੀ ਦੋਸ਼ੀਆਂ ਨੂੰ ਪਬਲਿਕਲੀ ਕਰੇ, ਪਬਲਿਕਲੀ ਕਰੇ, ਨੰਗਾ ਕਰੇ ਅਤੇ ਉਹਨਾਂ ਨੂੰ ਸਜ਼ਾਵਾਂ ਦੇਵੇ, ਅਤੇ ਉਹ ਪਰਿਵਾਰ ਦਾ ਜਿਹੜਾ ਨੁਕਸਾਨ ਹੋਇਆ ਉਹਨਾਂ ਦੇ ਬੱਚਿਆਂ ਦਾ, ਜਿਹੜੇ ਕਮਾਉਤੀ ਪੁੱਤ ਉਹਨਾਂ ਦੇ ਚਲੇ ਗਏ ਨੇ, ਉਹਦਾ ਬਜਾਨਾ ਭਰੇ। ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ, ਇਹ ਜਵਾਬਦੇਹੀ ਇਹੀ ਗੱਲ ਕਰਦੀ ਹੈ, ਇੰਨੀ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ 'ਚੋਂ ਇਹ ਕਿਤੋਂ ਹੋਰ ਆਈ ਹੈ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਮਾੜਾ ਵਾਪਰ ਰਿਹਾ, ਉਹ ਕਿੱਥੇ ਹੈ ਅਤੇ ਕੌਣ ਇਹਦਾ ਜ਼ਿੰਮੇਵਾਰ? ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਹੈ ਇਹ ਕਹਾਉਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੀ ਵੀ ਰਹਿੰਦੀ ਹੈ? ਆ ਪਿਛਲਾ ਜਿਹੜਾ ਜ਼ਿਲ੍ਹੇ ਦੇ ਵਿੱਚ ਸੰਗਰੂਰ ਜ਼ਿਲ੍ਹੇ 'ਚ ਜਿਹੜੀ ਪਿਛਲੇ ਦਿਨੀ ਇੱਕ ਬਹੁਤ ਮਾੜੀ ਮੰਦਭਾਗੀ ਘਟਨਾ ਵਾਪਰੀ ਹੈ ਵੀ ਸ਼ਰਾਬ ਪੀ ਕੇ ਦਾ 2 ਦਰਜਨ ਦੇ ਲਗਭਗ ਨੌਜਵਾਨ ਨੇ ਜਿਹੜੇ ਉਹ ਮਰ ਗਏ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ, ਇਸ ਗੱਲ ਨੂੰ ਪਾਸੇ ਛੱਡ ਕੇ ਕਿ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਨਹੀਂ ਕਿ ਇਹੋ ਜਿਹਾ ਕੁਛ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਵਿੱਚ, ਨਸ਼ਿਆਂ ਨਾਲ ਬੰਦੇ ਮਰ ਰਹੇ ਆ, ਕਿ ਉਹ ਸਰਕਾਰ ਦੀ ਜਵਾਬਦੇਹੀ ਨਹੀਂ? ਕਿ ਇਹ ਜਵਾਬਦੇਹੀ ਇਹੀ ਗੱਲ ਕਰਦੀ ਹੈ, ਇੰਨੀ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ 'ਚੋਂ ਇਹ ਕਿਤੋਂ ਹੋਰ ਆਈ ਹੈ, ਪੰਜਾਬ ਵਿੱਚੋਂ ਆਈ ਹੈ ਜਾਂ ਪੰਜਾਬ 'ਚੋਂ ਬਾਹਰ? ਜੇ ਕੋਈ ਇਹੋ ਜਿਹਾ ਨਸ਼ਾ ਆਉਂਦਾ ਹੈ ਜਿਹੜਾ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ, ਜਾਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਸਰਕਾਰ ਇਸ ਜਵਾਬਦੇਹੀ 'ਚੋਂ ਕਿਵੇਂ ਬਚ ਸਕਦੀ ਹੈ? ਇਸ ਕਰਕੇ ਸਰਕਾਰ ਨੂੰ ਪੜਤਾਲ ਕਰਨੀ ਚਾਹੀਦੀ ਹੈ ਜੇ ਇਹੋ ਜਿਹਾ ਕੁਛ ਮਾੜਾ ਵਾਪਰ ਰਿਹਾ ਇੱਥੇ, ਜਾਂ ਚਿੱਟੇ ਨਾਲ ਨੌਜਵਾਨ ਮਰ ਰਹੇ ਨੇ, ਨਸ਼ਾ ਨਾਲ ਨੌਜਵਾਨ ਮਰ ਰਹੇ ਨੇ,
ਜਾਂ ਇਹ ਮਾੜੀ ਸ਼ਰਾਬ ਕਿੱਥੋਂ ਤਿਆਰ ਹੋਈ ਹੈ, ਕਿਹਨੇ ਕੀਤੀ ਹੈ, ਇਹਦਾ ਕੌਣ ਜ਼ਿੰਮੇਵਾਰ ਹੈ? ਜਿਸ ਨੂੰ ਕੀੜੀ ਫਿਰਦੀ ਦਿੰਦੀ ਹੈ, ਜਿਸ ਨੂੰ ਇਹ ਪਤਾ ਲੱਗ ਜਾਂਦਾ ਵੀ ਕਿਸੇ ਖੇਤ ਦੇ ਵਿੱਚ ਕਿਹਨੇ ਅੱਗ ਲਾਈ ਹੈ, ਉਹ ਖੇਤ ਕਿਹਦਾ, ਜਿਸ ਨੂੰ ਪੰਜਾਬ ਦੇ ਥੋੜ੍ਹੀ ਇੰਟੈਲੀਜੈਂਸੀ ਇੰਨਾ ਨਹੀਂ ਪਤਾ ਕਰ ਸਕਦੀ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਮਾੜਾ ਵਾਪਰ ਰਿਹਾ, ਉਹ ਕਿੱਥੇ ਹੈ ਅਤੇ ਕੌਣ ਇਹਦਾ ਜ਼ਿੰਮੇਵਾਰ, ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਹੈ ਇਹ ਕਹਾਉਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੀ ਵੀ ਰਹਿੰਦੀ ਹੈ? ਇਸ ਕਰਕੇ ਪੜਤਾਲ ਕਰੇ ਸਰਕਾਰ, ਇਹਦੀ ਜ਼ਿੰਮੇਵਾਰ ਕੌਣ ਨੇ, ਇੱਕ ਅਸਲੀ ਦੋਸ਼ੀਆਂ ਨੂੰ ਪਬਲਿਕਲੀ ਕਰੇ, ਪਬਲਿਕ ਕਰੇ, ਨਾਗਾ ਕਰੇ, ਅਤੇ ਉਹਨਾਂ ਨੂੰ ਸਜ਼ਾਵਾਂ ਦੇਵੇ, ਅਤੇ ਉਹ ਪਰਿਵਾਰ ਦਾ ਜਿਹੜਾ ਨੁਕਸਾਨ ਹੋਇਆ ਉਹਨਾਂ ਦੇ ਬੱਚਿਆਂ ਦਾ, ਜਿਹੜੇ ਮਾਂ ਧੀ ਪੁੱਤ ਉਹਨਾਂ ਦੇ ਚਲੇ ਗਏ ਨੇ, ਉਹਦਾ ਖਜ਼ਾਨਾ ਭਰੇ।